ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਤੇ ਸਵੇਰ ਦੇ ਵੱਜ ਗਏ 6 ਅਤੇ ਮੌਸਮ ਕਾਫੀ ਠੰਡਾ ਇੱਥੇ, ਅਤੇ ਚਾਹ ਜਿਹੜੀ ਚਾਹ ਹੈ ਉਹ ਮੈਂ ਆਪਣੇ ਰੂਮ 'ਚ ਤਿਆਰ ਕਰ ਲਈ ਅਤੇ 10 ਕੁ ਮਿੰਟ ਇੱਥੇ ਬਾਹਰ ਬਹਿ ਕੇ ਚਾਹ ਦਾ ਆਨੰਦ ਮਾਣਦੇ ਹਾਂ। ਅਤੇ ਉਸ ਤੋਂ ਬਾਅਦ ਰੈਡੀ ਹੋ ਕੇ ਅਸੀਂ 9 ਕੁ ਵਜੇ ਨੂੰ ਆਪਦਾ ਟਰੈਕ ਹੈ ਜਿਹੜਾ ਸਟਾਰਟ ਕਰਾਂਗੇ। ਅਤੇ ਟਰੈਕ ਦੇ ਵਿੱਚ ਅਸੀਂ ਯਾਨੀ ਕਿ 1500 ਰੁਪਏ ਦਾ ਉੱਥੇ ਸਾਰਾ ਸੈਟਅਪ ਉਹ ਕਰਿਆ, ਬੁੱਕ ਕਰਿਆ ਹੈਗਾ। 1500 ਰੁਪਇਆ ਲੈਣਗੇ, ਵਿੱਚ ਲੰਚ ਵੀ ਹੋਊਗਾ, ਡਿਨਰ ਵੀ ਹੋਊਗਾ, ਅਗਲੇ ਦਿਨ ਦਾ ਬ੍ਰੇਕਫਾਸਟ ਵੀ ਹੋਊਗਾ, ਅਤੇ ਉੱਥੇ ਬੋਨ ਫਾਇਰ ਵੀ ਹੋਊਗੀ, ਅਤੇ ਨਾਲੇ ਇੱਥੋਂ ਇੱਕ ਬੰਦਾ ਗਾਈਡ ਸਾਡੇ ਦੇ ਨਾਲ ਜਾਊਗਾ ਉੱਥੇ ਤੱਕ, ਅਤੇ ਵਾਪਸ ਸਾਨੂੰ ਲੈ ਕੇ ਆਊਗਾ ਉੱਥੋਂ। ਹਾਂ ਵੀ ਮੁੰਡਿਆ, ਕੀ ਰਿਵਿਊ ਹੈ ਤੇਰਾ? ਲੱਜਤ ਆ ਗਈ ਆਏ। ਇਹ ਮਾਰੂ ਪਤੰਦਰ ਕਿਸੇ ਨੂੰ। ਟਾਈਮ ਹੋ ਗਿਆ ਜੀ ਲਗਭਗ 9 ਵਜੇ ਦਾ, ਅਤੇ ਅਸੀਂ ਉੱਤੇ ਰੂਫ ਟੋਪ 'ਤੇ ਬੈਠੇ ਹਾਂ, ਅਤੇ ਬ੍ਰੇਕਫਾਸਟ ਸਾਡਾ ਆ ਗਿਆ। ਅਤੇ ਆਪਾਂ ਜਿਹੜਾ ਜਾਣਾ ਹੈਗਾ ਟਰੈਕਿੰਗ ਕਰਕੇ ਪਹਾੜ ਦੇ ਪਿੱਛੇ ਹੈ ਜਿਹੜਾ ਕਰੇਰੀ ਲੇਕ, ਅਤੇ ਜਿਹੜਾ ਮਣਕਾਣੀ ਪਾਸ ਆ ਉਹ ਸਾਹਮਣੇ ਆਪਾਂ ਨੂੰ ਜਿਹੜੀ ਰੇਂਜ ਦਿੰਦੀ ਆ ਉਹਦਾ ਉਹੀ ਇੱਧਰ ਜਾ ਕੇ ਜਿਹੜਾ ਉਹਦਾ ਟੋਪ ਹੈਗਾ ਉਹ ਮਣਕਾਣੀ ਪਾਸ ਹੋਊਗਾ। ਜੋਤ ਤੂੰ ਤਾਂ ਯਾਰ ਤੈਨੂੰ ਤਾਂ ਸਹਾਵੀ ਵਾਲਾ ਹੈ, ਜੋਤ ਸਹਾਵ ਹੀ ਨਹੀਂ ਜਾਵੇ ਤੈਨੂੰ। ਇਹ ਹੈ ਜੀ ਕਰੇਰੀ ਲੇਕ ਟਰੈਕ ਦਾ ਗੇਟ ਹੈਗਾ, ਸ਼ੁਰੂਆਤ ਹੈ, ਅਤੇ ਇੱਥੇ ਸਾਰਾ ਸੈਟਅਪ ਹੈਗਾ ਖਾਣ ਪੀਣ ਦਾ, ਸਾਰਾ ਸਮਾਨ ਹੈਗਾ। ਸਹੀ ਹੈ, ਅਸੀਂ ਮਾਨਸਾ ਤੋਂ, ਮਾਨਸਾ ਇੱਥੇ ਤੁਸੀਂ ਬਾਈਕਸ ਵਗੈਰਾ ਆਪਣੀਆਂ ਖੜੀਆਂ ਕਰ ਸਕਦੇ ਹੋ, ਅਤੇ ਇੱਥੋਂ ਆਪਾਂ ਜੰਗਲ ਵਿੱਚ ਦੀ ਉੱਪਰ ਕਰੇਰੀ ਲੇਕ 'ਤੇ ਜਾਵਾਂਗੇ। ਇਹ ਹੈ ਆਪਣਾ ਅਬਦੁਲ, ਆਪਾਂ ਨੂੰ ਗਾਈਡ ਕਰੂਗਾ, ਨਾਲ ਚੱਲੂ ਆਪਣੇ ਮੁੰਡੇ। ਉਹ ਕਰ ਦਿਓ ਸ਼ੁਰੂਆਤ ਰੱਬ ਦਾ ਨਾਂ ਲੈ ਕੇ। ਚਲੋ ਜੀ ਚਲੋ, ਮੁੰਡੇ ਦਾ ਮੁੰਡੇ ਦੀ ਬੰਦੂਕ ਖੁੱਲ ਗਈ, ਬੰਦੂਕ ਖੁੱਲ ਗਈ ਦਿਖਾਈ, ਬੰਦੂਕ ਖੁੱਲ ਗਈ ਜੋਤਾ, ਮੁੰਡੇ ਦੀ ਬੰਦੂਕ ਖੁੱਲ ਗਈ, ਚੱਲ ਕੋਈ ਨਹੀਂ। ਅਤੇ ਆਪਾਂ ਟਰੈਕਿੰਗ ਵਾਲਾ ਵਰਕਆਊਟ ਲਾ ਲਿਆ, ਚਲੋ ਚਲੋ ਲਾ ਲਿਆ ਵੀ ਟਰੈਕਿੰਗ। ਚੱਲ ਵੀਰਾ, ਆਪਣਾ ਕੰਮ ਓਕੇ ਆ, ਤੂੰ ਆ ਜਿਓ, ਬਹੁਤ ਜ਼ਿਆਦਾ ਆ ਰਹੇਗਾ। ਹਾਂਜੀ ਵੀਰ, ਤੈਨੂੰ ਪੰਜੇ ਦੇ ਪੰਜੇ ਕਰਾਵਾਂਗੇ।
ਫਲੈਟ ਫਲੂਟ ਕੋਈ ਨਹੀਂ ਹੈਗਾ ਹਾਰਟ ਅਟੈਕ 140 ਅਤੇ ਅੱਧਾ ਕਿਲੋਮੀਟਰ ਆ ਗਏ 11 ਮਿੰਟਾਂ 'ਚ ਛੱਡ ਗਿਆ ਓਏ ਆ ਜਾਓ ਮੇਰੇ ਵੀਰੋ ਹੈਂ ਹਾਰਟ ਰੇਟ ਬਹੁਤ ਚੜ ਗਈ 165 ਹਾਂ ਉਹ ਤੁਰੇ ਚੱਲੋ ਬੈਠਣ ਨੂੰ ਕੀ ਹੈ ਯਾਰ ਇੱਥੇ 800 ਮੀਟਰ ਆ ਗਏ ਅਤੇ 800 ਮੀਟਰ 'ਤੇ ਆ ਕੇ ਆ ਪੁਆਇੰਟ ਆਉਂਦਾ ਹੈਗਾ ਅਤੇ ਹਾਂ ਅਤੇ ਕਾਫੀ ਯਾਨੀ ਕਿ ਖੜਮੀ ਚੜ੍ਹਾਈ ਸੀਗੀ ਸਟੈਪ ਵੱਡੇ ਵੱਡੇ ਸੀ ਅਤੇ ਬੰਦੇ ਸਾਡੇ ਘਬਰਾਉਂਦੇ ਥੋੜ੍ਹਾ ਨਹੀਂ ਨਹੀਂ ਕੇਰਾ ਘਬਰਾਉਂਦੇ ਨਹੀਂ ਹੈਗੇ ਹਾਂ ਕੇਰਾ ਨਾ ਇਕੱਲਾ ਤਾਂ ਇੰਜਨ ਜਦੋਂ ਗੱਡੀ 'ਚ ਬੈਠ ਕੇ ਚੱਲੇ ਆਪਾਂ ਗਰਮ ਵਾਲੇ ਹੋ ਗਏ ਓਕੇ ਆਏ ਵਾਲੀ ਬਣਾ ਲਾ ਯਾਰ ਖੜਮੀ ਬਣਾ ਲਾ ਚਲੋ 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 ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਰੈਸਟਿੰਗ ਪੁਆਇੰਟ ਆ ਗਿਆ ਬੰਦਿਆਂ ਨੇ ਹਥਿਆਰ ਸਿੱਟਤੇ ਜਾਨ ਬਚਾਉਣ ਵਾਲਾ ਪੁਆਇੰਟ ਆ ਕਿਉਂਕਿ ਜਿਹੜੀ ਚੜ੍ਹਾਈ ਸੀ ਬਹੁਤ ਸਿੱਧੀ ਸੀ ਅਤੇ ਹੁਣ ਆਏ ਨਹੀਂ ਪਤਾ ਵੀ ਆਪਾਂ ਉੱਧਰ ਜਾਣਾ ਕਿ ਇੱਧਰ ਜਾਣਾ ਕਿੱਧਰ ਜਾਣਾ ਅਤੇ ਆਹ ਪੱਥਰ ਦੇਖੋ ਕਿੰਨਾ ਸੋਹਣਾ ਬਹੁਤ ਸੋਹਣਾ ਵਿਊ ਹੈ ਨਾ ਜੀ ਹੈਂ ਹਾਂ ਬੋਟਲ ਭਰਦੇ ਆ ਬਣ ਕੇ ਓ ਹੋ ਹੋ ਹਾਏ ਹਾਏ ਆ ਗਿਆ 120 ਤੇ ਦੇਖਣ ਚ ਲੱਗ ਗਿਆ ਓਏ ਹੋ ਗਿਆ ਕੀ ਕਰੀਏ ਹੁਣ ਕੀ ਕਰਨਾ ਵੀਰ ਕੁਝ ਰਾਹ ਦੇਖੋ ਗੱਲਬਾਤ ਆ ਦੇਖ ਧੁੱਪ ਸੀਗੀ ਕਿੱਧਰੇ ਬੱਦਲ ਆ ਗਏ ਕਿੰਨੇ ਕਿੰਨੇ ਜਿਹੜੇ ਲੰਜਸ ਲੱਗੀਆਂ ਹੁੰਦੀਆਂ ਨੇ ਪੌੜੀਆਂ ਉਹ ਹੀ ਲਵਾਉਂਦੀਆਂ ਨੇ ਓ ਯਾਰ ਬਹੁਤ ਸੋਹਣੀ ਗੱਲਬਾਤ ਆ ਬਾਬੇ ਜੇ ਆਪਾਂ ਇੱਥੇ ਨਾ ਆਉਂਦੇ ਤਾਂ ਆਪਾਂ ਆਹ ਚੀਜ਼ਾਂ ਨਹੀਂ ਦੇਖਣੀਆਂ ਸੀ ਕਦੇ ਚਲੋ ਯਾਰ ਤੁਰੋ ਸਹੀ ਤੁਸੀਂ ਲਾ ਲਓ ਵੀ ਟਰੈਕ ਇੰਨਾ ਜ਼ਿਆਦਾ ਸੋਹਣਾ ਹੈ ਵੀ 3 ਕਿਲੋਮੀਟਰ 'ਚ ਮੈਨੂੰ ਐਂ ਲੱਗਦਾ ਵੀ ਮੈਂ ਬਾਹਲਾ ਨਹੀਂ ਤਾਂ 30-40 ਵੀਡੀਓ ਬਣਾ ਲਈਆਂ ਅਤੇ ਥੋੜ੍ਹਾ ਜਿਹਾ ਅੱਗੇ ਤੁਰਦੇ ਹਾਂ ਫਿਰ ਐਂ ਲੱਗਦਾ ਵੀ ਹੋਰ ਵੀਡੀਓ ਬਣਾ ਲਈਏ ਯਾਰ ਇਹ ਇੱਦੂ ਸੋਹਣਾ ਆ ਗਿਆ ਤਾਂ ਤੁਸੀਂ ਐਂ ਲਾ ਲਓ ਵੀ ਇੰਨਾ ਸੋਹਣਾ ਟਰੈਕ ਹੈ ਕਿਉਂਕਿ ਸਾਰੀਆਂ ਵੀਡੀਓ ਤਾਂ ਵੀਡੀਓ 'ਚ ਪਾਈਆਂ ਵੀ ਨਹੀਂ ਜਾਣੀਆਂ ਕੱਟਣੀਆਂ ਪੈਣਗੀਆਂ ਅਤੇ ਹੁਣ ਆਪਾਂ ਪਹੁੰਚ ਗਏ ਮਿਡ ਪੁਆਇੰਟ 'ਤੇ ਅਤੇ ਇੱਥੇ ਆਪਾਂ ਕਰਾਂਗੇ ਲੰਚ ਹਾਂ ਜਿੱਤ ਲਿਆ ਮੋਰਚਾ ਇਹ ਤਾਂ ਕੁਛ ਨਹੀਂ ਆਪਣੇ ਵਾਸਤੇ ਕੀ ਗੱਲ ਹੈ ਯਾਰ ਤੁਹਾਨੂੰ ਕਾਰ ਮਿਲਣ ਲੱਗ ਰਹੇ ਨੇ
ਲਓ ਜੀ ਆਪਾਂ ਲੰਚ ਆ ਗਿਆ, ਦਾਲ ਚਾਵਲ, ਨਮਕ ਥੋੜ੍ਹਾ ਜਿਹਾ ਔਰ ਦੇਣਾ, ਨਾ ਨਾ ਜ਼ਿਆਦਾ ਨਹੀਂ ਗਾ, ਘੱਟ ਆਇਆ ਨਮਕ ਆਪਾਂ ਜੀ। ਹਾਫ ਪੁਆਇੰਟ 'ਤੇ ਆ ਗਏ, ਬਿਲਕੁਲ ਹਾਫ 'ਤੇ। ਯਾਰਾ ਬਹੁਤ ਸੋਹਣਾ ਵਿਊ ਇੱਥੇ ਨਾ, ਬਹੁਤ ਸੋਹਣਾ ਵਿਊ ਆ। ਹੈਂ ਸਿੱਧੀ ਆ ਗਈ ਹੈ ਨਾ ਜਮਾਂ ਓਏ। ਅੱਛਾ ਸੱਟ ਵਗੈਰਾ ਵੱਜੀ ਸੀ ਯਾਦਗਾਰ ਮੇ। ਅੱਛਾ ਸੋਨੂ ਕੁਮਾਰ, ਉਸ ਤੋਂ ਪਤਾ ਹੈਗਾ ਸੋਨੂ ਕੁਮਾਰ ਆਇਆ ਤਾਂ, ਇਹ ਆਇਆ ਤਾਂ 2016 ਤੋਂ। ਅੱਛਾ 15 ਫਰਵਰੀ, ਬਾਕੀ ਉਹਨਾਂ ਨੂੰ ਪਤਾ ਹੋਊਗਾ ਜ਼ਿਆਦਾ। ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ ਕਿੰਨੀ ਸੋਹਣੀ ਅਸਲੀਨ ਵਰਗੀ ਹੈ ਨਾ। ਲੈ ਲਓ ਆਹ ਬੱਦਲ ਜੇ ਬੜੇ ਆਏ ਆ ਨਾ ਯਾਰ ਇਕਦਮ। ਝਰਨੇ ਦਾ ਅੰਤ ਹੀ ਨਹੀਂ ਹੈਗਾ ਯਾਰ, ਹੈ ਨਾ, ਇੰਨੇ ਜ਼ਿਆਦਾ ਨੇ। ਨਾ ਨਾ ਹੋ ਸਿੱਧਾ ਉੱਥੇ ਜਾਣਾ ਹੈ, ਸਿੱਧਾ ਅੜਕੇ ਨਾ, 1.25 ਕਿਲੋਮੀਟਰ ਰਹਿ ਗਿਆ ਇੱਥੋਂ। ਦੱਬੀ ਚੱਲੋ ਕੰਮ ਹੋਰ। ਪਾਓ ਝੂਮਰ ਪਾਓ ਮਾੜਾ ਮਾੜਾ ਝੂਮਰ। ਕਿਵੇਂ ਕਿਵੇਂ ਪੁੱਛ ਗਏ ਜੀ ਅਸੀਂ ਆਪਦੀ ਕੈਂਪਿੰਗ ਸਾਈਟ 'ਤੇ, ਅਤੇ ਇੱਥੇ ਆਪਣੇ ਟੈਂਟ ਲੱਗਣਗੇ ਜਿਵੇਂ ਉਹ ਸਾਹਮਣੇ ਲੱਗੇ ਪਏ ਨੇ ਟੈਂਟ, ਅਤੇ ਨਾਲ ਦੀ ਆਹ ਛੋਟੀ ਜਿਹੀ ਨਦੀ ਵਗਦੀ ਹੈ। ਪੁਲ ਦੇਖੋ ਕਿੰਨਾ ਮਸਤ ਹੈ, ਆਹ ਲੱਕੜ ਵਾਲਾ ਪੁਲ ਕਿੰਨਾ ਵਧੀਆ ਬਣਾਇਆ ਹੋਇਆ। ਅਤੇ ਬਹੁਤ ਹੀ ਆਨੰਦਮਈ ਨਜ਼ਾਰਾ। ਵਾਟਰਪਰੂਫਿੰਗ ਚੈੱਕ ਕਰਦਾ, ਸਹੀ ਹੈ ਯਾਰ। ਇਹ ਦੱਸ ਥੋੜ੍ਹਾ ਹੋਰ ਡਬੋ, ਹੋਰ ਡਬੋ, ਹੋਰ ਡਬੋ, ਹੋਰ ਡਬੋਲਾ, ਹੋਰ ਡਬੋਲਾ। ਨਾ ਫੁੱਲ ਹੀ ਫੁੱਲ, ਉੱਤੋਂ ਗਿੱਟੇ ਤੱਕ ਹੀ ਉੱਪਰ ਦੀ ਪਾਣੀ ਪਊਗਾ, ਥੱਲੋਂ ਨਹੀਂ ਵੜਦਾ ਪਾਣੀ। ਲਓ ਜੀ ਇਹਨਾਂ ਦੇ ਵਾਅਦੇ ਮੁਤਾਬਕ ਸਾਨੂੰ ਆਉਂਦਿਆਂ ਨੂੰ ਮੈਗੀ ਬਣਾਈ ਹੈ, ਉੱਪਰ ਆਮਲੇਟ ਟਾਈਪ ਆਂਡੇ ਪਾਏ ਨਾ, ਇਹ ਵਿੱਚ ਐਡ ਨਹੀਂ ਹੋਣੀ ਮੇਰੀ ਗੱਲ ਜਿਵੇਂ ਇਹ ਉਹਦੇ ਵਿੱਚ ਐਡ ਨਹੀਂ ਹੋਣੀ। ਐਡ ਹੈ ਬਾਬੇ, ਗੱਲ ਕਰੀਏ, ਕਿਉਂ ਘਬਰਾਉਣਾ ਤੂੰ, ਕਿਉਂ ਘਬਰਾਉਣਾ। ਲਓ ਜੀ ਫਾਈਨਲੀ
ਸਾਰੇ ਦਿਨ ਦੀ ਮੁਸ਼ਕਲ ਤੋਂ ਬਾਅਦ ਪਹੁੰਚ ਗਏ ਕਰੇਰੀ ਲੇਕ। ਬਾਕੀ ਯਾਰ ਬਰਥ ਆ, ਇੰਨਾ ਜ਼ੋਰ ਲੱਗਿਆ ਜਾਂ ਹੋਰ, ਇੰਨਾ ਬਹੁਤ ਸੋਹਣਾ ਵਿਊ ਹੈ, ਰਸਤੇ 'ਚ ਵੀ ਬਹੁਤ ਸੋਹਣੇ ਸੋਹਣੇ ਹੋ ਸੀਗੇ। ਆਹ ਉੱਪਰ ਮੰਦਰ ਹੈ, ਹੈਂ ਵਿਊ ਬਹੁਤ ਸੋਹਣਾ ਹੈ ਨਾ। ਫੋਟੋ ਕਰਨੀ ਤੇਰੀ ਕਰਦੀ ਇੱਕ। ਇਹ ਲੇਕ ਦੇ ਉੱਪਰ ਹੀ ਬੰਨ ਲਗਾ ਕੇ ਜਿਹੜਾ ਝਰਨੇ ਵਾਲਾ ਪਾਣੀ ਜਾਂਦਾ ਵਾ ਇੱਥੋਂ ਹੀ ਜਾਂਦਾ। ਅਤੇ ਹੁਣ ਤਾਂ 10 ਮਿੰਟ ਇੱਥੇ ਬੈਠੋ ਅਤੇ ਰਿਲੈਕਸ ਕਰੋ ਯਾਰ। ਕਿਸੇ ਮਰਜ਼ੀ ਪੱਥਰ 'ਤੇ ਬਹਿ ਜਾਓ। ਆਹ ਮੰਦਰ ਹੈ ਅਤੇ ਜਿਹੜਾ ਉਹ ਗਾਈਡ ਹੈ ਆਪਣਾ ਉਹ ਦੱਸਦਾ ਸੀਗਾ ਵੀ ਕਹਿੰਦਾ ਇੱਥੇ ਨਵਰਾਤਰੀ ਦਾ ਮੇਲਾ ਭਰਦਾ, ਸਾਰਾ ਪਿੰਡ ਦੇ ਲੋਕ ਚੱਲ ਕੇ ਤੁਰ ਕੇ ਇੱਥੇ ਆਉਂਦੇ ਨੇ ਪੂਜਾ ਕਰਨ ਵਾਸਤੇ। ਕਰੇਰੀ ਲੇਕ ਤੋਂ ਹੋ ਗਏ ਜੀ ਵਾਪਸ ਅਤੇ ਆਹ ਦੇਖੋ ਇੱਧਰ ਆ ਗਏ ਬਦਲ ਬਦਲ ਜੇ। ਇਹ ਇੱਕੋ ਦਮ ਹੀ ਕੀ ਹੋ ਗਿਆ ਯਾਰ ਆਹ? ਓਹੋ ਹਵਾ ਬਹੁਤ ਠੰਡੀ ਚੱਲ ਪਈ। ਚਲੋ ਪਰ ਆਪਣਾ ਅੱਜ ਦਾ ਜਿਹੜਾ ਟਾਰਗੇਟ ਸੀਗਾ ਉਹ ਫਤਿਹ ਹੋ ਗਿਆ। ਹੁਣ ਜਾ ਕੇ ਕਰਦੇ ਹਾਂ ਰਿਲੈਕਸ ਅਤੇ ਟੈਂਟ ਟੁੰਟ ਫਿੱਟ ਕਰਾਉਂਦੇ ਹਾਂ ਅਤੇ ਰੋਟੀ ਪਾਣੀ ਦਾ ਕਰਦੇ ਹਾਂ ਪ੍ਰਬੰਧ। ਆਪਣੇ ਟੈਂਟ ਤੋਂ ਬਾਅਦ ਵੀ ਕਾਫੀ ਟੈਂਟ ਲੱਗੇ ਹੋਏ ਨੇ ਉੱਪਰ ਅਤੇ ਖਾਣ ਪੀਣ ਦਾ ਪ੍ਰਬੰਧ ਹੈਗਾ ਅਤੇ ਤੁਸੀਂ ਕੈਂਪਿੰਗ ਕਰ ਸਕਦੇ ਹੋ ਅਤੇ ਇੱਥੇ ਰਹਿ ਵੀ ਸਕਦੇ ਹੋ ਆ ਕੇ। ਬਾਕੀ ਮੈਂ ਤਾਂ ਇਹੀ ਕਿ ਮੈਂ ਤਾਂ ਇਹ ਸੁਜੈਸਟ ਕਰਦਾ ਵੀ ਜੇ ਤੁਸੀਂ ਆਉਣਾ ਵੀ ਹੈ, ਜੇ ਤਾਂ ਆਪਦੇ ਟੈਂਟ ਲੈ ਕੇ ਆਏ ਹੋ ਫਿਰ ਤਾਂ ਅਲੱਗ ਗੱਲ ਹੈ, ਨਹੀਂ ਆਪਦੀ ਜਿਹੜੀ ਬੁਕਿੰਗ ਹੈ ਉਹ ਨੀਚੇ ਤੋਂ ਕਰਾ ਕੇ ਆਓ, ਫਿਰ ਟੈਨਸ਼ਨ ਨਹੀਂ ਰਹਿੰਦੀ, ਹੋਰ ਕੋਈ ਚੱਕਰ ਨਹੀਂ। ਅਸੀਂ ਜੀ ਰੌਲਾ ਰੂਲਾ ਪਾ ਕੇ ਆਪਦਾ ਟੈਂਟ ਉੱਪਰ ਲਿਆਂਦਾ, ਉੱਥੇ ਇਕੱਲੇ ਜੇ ਰਹਿ ਗਏ ਸੀਗੇ ਤਾਂ ਕਰਕੇ ਉੱਪਰ ਲਿਆਂਦਾ। ਅਤੇ ਨਵਜੋਤ ਸਿੰਘ ਜੀ ਆਪਦਾ ਜਿਹੜਾ ਮੈਟਰਸ ਹੈ ਏਅਰ ਮੈਟਰਸ ਉਹ 'ਚ ਹਵਾ ਭਰਦੇ ਹੋਏ ਅਤੇ ਅਸੀਂ ਤਾਂ ਲਿਆਂਦੇ ਨਹੀਂ, ਇਹਨੂੰ ਬਣ ਗਈ ਨਜ਼ਾਰਾ ਕਿਉਂਕਿ ਸਾਨੂੰ ਪਹਿਲਾਂ ਵਾਅਦਾ ਕਰਿਆ ਸੀ ਉਹਨਾਂ ਨੇ ਵੀ ਤੁਹਾਨੂੰ ਉੱਥੇ ਮੈਟ ਦੇਵਾਂਗੇ ਪਰ ਉੱਥੋਂ ਅਸੀਂ ਟੈਂਟ ਉੱਪਰ ਚੁਕਾ ਲਿਆ ਏ, ਇਸ ਕਰਕੇ ਅਸੀਂ ਤਾਂ ਰਹਿ ਗਏ। ਪਰ ਜੋ ਤਾਂ ਲਊਗਾ ਨਜ਼ਾਰੇ ਮੁੱਲ ਪੈਂਦਾ। ਹਾਂ ਉਹ ਊਂ ਹੀ ਡਰੀ ਗਏ, ਭਾਵੇਂ ਹੋਰ ਚੱਕਰਾਂ ਦੇ ਭਾਰ ਤਾਂ ਲੱਗੇ ਹੀ ਨਹੀਂ ਪੈਂਦੇ ਨਾ ਪੰਪ। ਤੂੰ ਅੱਡ ਬਾਹਰ ਭਾਈ ਬਾਹਰ ਨਾਲ ਸਾਰਾ ਟੈਂਟ ਸੁੱਟੇਗਾ ਤੂੰ, ਤੂੰ ਬਾਹਰ ਜਾ ਕੇ ਭਰ ਲੈ ਨਾ ਓਏ ਬਾਹਰ ਕਹੂੰ ਇੱਥੇ। ਅਤੇ ਅਸੀਂ ਹੁਣ ਟੈਂਟ 'ਚੋਂ ਸ਼ਿਫਟ ਹੋ ਕੇ ਜਿਹੜੇ ਬਾਈ ਦਾ ਝੌਂਪੜੀ ਹੈ ਜੀ 'ਚ ਸਮਾਨ ਸਮੂਨ ਪਿਆ ਕੰਬਲ ਕੁੰਬਲ ਇਹ 'ਚ ਸ਼ਿਫਟ ਹੋ ਗਏ। ਇਹ ਬਾਈ ਕਹਿੰਦਾ ਇਹ 'ਚ ਪੈ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਰਾਤ ਦੇ ਬੱਜ ਗਏ ਜੀ 8 ਅਤੇ ਖਾਣਾ ਖੁਣਾ ਅਸੀਂ ਖਾ ਲਿਆ ਅਤੇ ਹੁਣ ਕਰਦੇ ਹਾਂ ਅਸੀਂ ਰੈਸਟ। ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਗੁੱਡ ਨਾਈਟ।